ادم مناسرم بدلیلم این انحطاط اس کے لہو ارزا کا تو ان وقت لگتے اہو فی آت طویل یا رب محمد والے محمد حاضرین مجلس دے صغیرہ کبیرہ گناہ معاف سر والدین دے گناہ معاف سر مرحومین دے گناہ معاف بھائی اجاز خان لشاری دے خاندان دے جتنے مرحومین اس دنیا تو ٹر گئے درجات بلند فرمائے کربلا والے اندر سایہ انہوں نے قبرہ تے قائم ہوئے عزادار اور عزاداری دی حفاظت فرما سیت دی حفاظت فرما علماء و ذاکرین دی محافظت فرما میرے بھائی زوار عالم عباس پٹی صاحب پیارا بھائی ہے مالک زندگی دراز فرما بخت اقبال عزت اضافہ فرما حاضرین جو حاجات لے کے آئے مالک حاجت روائی پوری فرما بے اولادن و ماتمی پتر عطا فرما مریضن شفا کلی عاجل عطا فرما ہر شریف دی عزت محفوظ فرما بلند آواز نال آمین اکثر سارے پردے والے وارث قائم دا جل ظہور اللہم صلی علی محمد و آل محمد جلسے دی مجلس کربلا دا تعلق محبت نالے شام دا تعلق غیرت نالے صاحب معرفت لوگ عزادار لوگ کنجس بارگاہ میری دوجی مجلس ہے لیکن قدیم دی عزاداری عزاداری دی ابتدا این سرزمین تو شروع ہوئی جدہ دی غازی دی بھین تڑے شہری چو گزری ہے جدہ دی گزری ہے این دھرتی کیسے کیسے نایاب ذاکر پیدا کی چاہتا کیسے کیسے عزادار بکھر لیا دو ضلعیاں دی کثیر تعداد اچ لوگ جمع ہانج دا تعلق ذاکر نال نہیں نہ ہی مضمون نال ہے ہانج دا تعلق کے دکھے پاسے علی دا رومال عزادار او جڑا بہانے نال روے اپنے پوتر دی لاندی ڈاڑی دیکھ کے جکو علی اکبر دی جوانی آ اپنے پوتر کو سہرے پہندی جات جکو حسن دی یتیم آ ہر قدم رکھیں تے سب کی دھی سر دے چادر لوے بابا مرحوم پردائی اللہ درجات بلند کرن جکو علی دی دھی دی رڈا یاد آوے خان صاحب پھوڑی بچھائیے ڈیوٹی باہر میں لائیے ڈھیر خاندان دی کاوش بھائی دی کاوش مزمل دوست احباب سارے ہم مل کے بلکہ پوری بستی دی کاوش جو عزادار جمع ہوئے ان بادشاہوں دا ذکر ہوئے اس ہنجوان دی خیرات نال چھولی بھریے تو سارے نال ڈھیر ان دی کاوش ہے جڑی ایک شام پہلے ہر کہیں دے بوہے تے ٹر کے بہن دیئے تڑے سارے پردادار کم میں چکرے نے دامن اب کیا دیئے وقت ملی فلا مومن مجلس کرائی بیٹھے بری ادھی آس کے مکان میں دیوے میں خالی ولی ضرورا تکو خالی نوال ایسا تو مکان دے سے میں اجرت جنت دے سے ذاکر خان جی سارا دی مجلس ہونی ہے شام تک مجلس آنی ہے بزرگو بھائیو ذاکر تھک ویند ہے عزادار نہیں تھک دا دین تھک ویند ہے مٹی تے بھائی کے رومن اللہ نہیں تھک دا آخری مجلس مکمل کر کے ہر عبادت دا مقصد دعا ہے اختتام تے دعا مگ ویند ہے حد تلے باد چاندن مرد پٹکے چاندن مستورہ برکے
ਕਾਦੇ ਸਾਦੇ ਪਰਦਾਦਾਰ ਘਰਾਂ ਦੇ ਟੁਰਦੇ ਨੂੰ ਜ਼ਖਮੀ ਫੈਲ ਵਾਲੀ ਨੂੰ ਰਾਹ ਤੇ ਆਪ ਖੜਾਉਂਦੀਏ ਜਿਸ ਤੋਂ ਮੋਮਨ ਗੁਜ਼ਰ ਕੇ ਮਨ ਮਜਲਸ ਸੱਚ ਕਹਦੀ ਹੈ ਹਰ ਵਸਦੀ ਹੈ ਮਸਤੂਰ ਦੀ ਚਾਦਰ ਛੱਤ ਪਾ ਕੇ ਆਦੀ ਹੈ ਪਾਈ ਵੈਂਦੀ ਮੇਰੀ ਧੀ ਦੀ ਚਾਦਰ ਹੁਸੈਨ ਦੀ ਮਾਂ ਅਲੀ ਦੀਆਂ ਦੁਨੀਆਂ ਰਾਜ਼ੀ ਮਾਂ ਹੁਸੈਨ ਦੀ ਰਾਜ਼ੀ ਹੋਵੇ ਅਲੀ ਦੀਆਂ ਜਾਈਆਂ ਰਾਜ਼ੀ ਹੋਵੇ ਬੜੀ ਰੂਹਾਨੀਅਤ ਪਈ ਰਾਸ ਭਾਈ ਜਾਨ ਮੈਂ ਆਖਿਆ ਹਾਂਜ ਦਾ ਤਲਕ ਨਾ ਕਹਿ ਜ਼ਾਕਿਰ ਨਾਲ ਨਾ ਕਹਿ ਮਜ਼ਮੂਨ ਨਾਲ ਬਤੂਲ ਦੇ ਰੁਮਾਲ ਨਾਲ ਇਹ ਤੁਹਾਡੀ ਅਕੀਦਤ ਹੈ ਬੜੇ ਮਾਰਫਤ ਵਾਲੇ ਅਜ਼ਾਦਾਰ ਹੋ ਇਹ ਬਾਦਸ਼ਾਹਾਂ ਦਾ ਮਿੰਬਰ ਹੈ ਯਕੀਨਨ ਕਾਇਮ ਦੀ ਨਿਗਾਹ ਮੇਰੇ 'ਤੇ ਵੀ ਤੁਹਾਡੇ 'ਤੇ ਵੀ ਬਾਨੀ ਜਵਾਬ ਹੈ ਭਾਈ ਜਾਨ ਸੱਥਰ ਫੋੜੀਆਂ ਉੱਥੇ ਵਿਚਦੇ ਨੇ ਜਿੱਥੇ ਵਾਰਿਸ ਹੋਵੇ ਨੇ ਅਜੇ ਵਾਰਿਸ ਬੈਠੇ ਨਾ ਚਾਚਾ ਹੁਣ ਖੂਨ ਰੋ ਰੋ ਥੱਕ ਪਿਆ ਅਤੇ ਇਹ ਜਿਹੜੇ ਤੇਰੇ ਆਂਸੂ ਹਨ ਨਾ ਇਹ ਉਹਨਾਂ ਜ਼ਖਮਾਂ ਦਾ ਮਰਹਮ ਬਣਦੇ ਨੇ ਜਿਹੜੇ ਉਮਤ 36 ਸ਼ਹਿਰਾਂ 'ਚ ਲਾ ਇਹ ਮਲਾਇਕ ਆਂਸੂ ਇਕੱਠੇ ਕਰਕੇ ਜੰਨਤ 'ਚ ਤੁਹਾਡੀ ਨੀਅਤ ਪੜ੍ਹਨ ਵਾਲੇ ਦੀ ਨੀਅਤ ਫੋੜੀ ਵੀ ਛਾਵਣ ਵਾਲੇ ਦੀ ਜ਼ਿਕਰ ਬਿਆਨ ਕਰਨ ਵਾਲੇ ਦੀ ਨੀਅਤ ਇਮਾਮੇ ਜ਼ਮਾਨਾ ਦੇ ਸਾਹਮਣੇ ਜਿਹੜਾ ਅਜ਼ਾਦਾਰ ਹੈ ਇਹਦਾ ਬੜਾ ਮਕਾਮ ਹੈ ਖੁਸ਼ਾਮਦ ਕਰਾਂ ਬਤੂਲ ਦਾ ਮੁਜਰੇ ਮਾਵਾਂ ਤੁਹਾਡੇ ਆਂਸੂ ਵੈਨਨ ਬਤੂਲ ਦੀ ਕਚਹਿਰੀ ਹੈ ਮਾਂ ਮਰਹਮ ਬਣਾ ਕੇ ਪੁੱਤਰ ਹੁਸੈਨ ਦੇ ਜ਼ਖਮਾਂ 'ਤੇ ਲੈਂਦੀ ਹੈ ਸਾਰੇ ਜ਼ਖਮ ਵਿੱਚ ਵੈਨਨ ਦੋ ਬਚ ਵੈਨਨ ਪੁੱਛਦੀ ਹੈ ਸ਼ਬੀਰ ਮਰਹਮ ਫੇਰ ਆਈ ਜ਼ਖਮ ਬਚ ਗਏ ਰੋ ਕੇ ਆਦੇ ਕਿਵੇਂ ਮਿਟਣ ਇੱਕ ਅਕਬਰ ਦੀ ਵਰਛੀ ਦਾ ਇਹ ਦੁਆ ਬੈਣ ਦੀ ਚਾਦਰ ਦਾ ਉਹ ਜ਼ਖਮ ਹੈ ਜਿਨ੍ਹਾਂ ਨੂੰ 40 ਸਾਲ ਮੇਰਾ ਸਜ਼ਾ ਸੋਹਣੀ ਹਾਇ ਕੀਤੀ ਹਰ ਬੰਦੇ ਦੀਆਂ ਅੱਖਾਂ ਪੁਰਨਮ ਹੋ ਗਈਆਂ 36 ਹਿਜਰੀ ਬਾਦਸ਼ਾਹ ਅਲੀ ਦੀ ਜ਼ਾਹਿਰੀ ਖਿਲਾਫਤ ਯਾਰ ਹਰ ਕੋਈ ਬਸਤੀਆਂ ਆਬਾਦੀਆਂ 'ਚ ਆਪਣੇ ਇਲਾਕੇ ਦੇ ਮਾਹੌਲ ਤੋਂ ਵਾਕਿਫ ਹੁੰਦਾ ਕੌਣ ਕਿਤਨਾ ਬੜਾ ਜ਼ਿਮੀਦਾਰ ਹੈ ਕੌਣ ਰਿਆਇਆ ਹੈ ਕੌਣ ਸਰਦਾਰ ਹੈ ਕੌਣ ਕਿਤਨਾ ਵਸਦਾ ਹੈ ਅਗਰ ਕੋਈ ਬਾਹਰੋਂ ਆਇਆ ਮੁਸਾਫਿਰ ਰਾਹ ਪੁੱਛੇ ਨਾ ਜਿਤਨੀ ਜਾਣ ਹੋਵੇ ਉਤਨਾ ਮੁਸਾਫਿਰ ਦੇ ਪਹੁੰਚਣ 'ਚ ਆਸਾਨੀ ਆਉਂਦੀ ਹੈ ਮਾਲਿਕ ਇੱਜ਼ਤ ਦਿੱਤੀ ਹੈ ਭਾਈ ਜਾਨ ਦੀ ਅਜ਼ਾਦਾਰੀ ਦੀ ਵਜ੍ਹਾ ਨਾਲ ਇਸ ਮਜਲਸ ਦਾ ਲੋਕਾਂ ਕੋ ਸਾਲ ਤੋਂ ਇੰਤਜ਼ਾਰ ਹੁੰਦਾ ਅਤੇ ਫੂੜੀ ਵਿਸੀ ਅਤੇ ਵੰਨ ਕੇ ਬਤੂਲ ਦੇ ਪੁੱਤਰ ਕੋ ਬਤੂਲ ਦੀਆਂ ਧੀਆਂ ਕੋ ਮਿੱਟੀ 'ਤੇ ਬਹਿ ਕੇ ਪਰਚਾਸ ਮੈਂ ਵਸਦੇ ਵੇਲੇ ਦਾ ਜੁਮਲਾ ਪੜ੍ਹ ਰਿਹਾ ਜਿੱਥਾ ਭਾਈ ਛੋੜਾ ਮਸਾਇਬ ਮੈਦਾ ਉਸ ਤੋਂ ਅੱਗਾਂ ਬਣਦਾ ਹੀ ਮੈਂ ਦੋ ਗੱਲਾਂ ਕੀਤੀਆਂ ਤੇਰੀ ਤਵੱਜੋ ਵਾਸਤੇ ਮੈਂ ਖੁਤਬਾ ਇਸ ਤੋਂ ਨਹੀਂ ਪੜ੍ਹਾ ਜੇ ਮੇਰੇ ਬਾਅਦ ਵੀ ਪੜ੍ਹਨ ਵਾਲਾ ਮਿੰਬਰ 'ਤੇ ਮੌਜੂਦ ਹੈ ਢੇਰ ਸਾਰੇ ਜ਼ਾਕਿਰੀਨ ਦੀ ਲਿਸਟ ਹੈ ਅਤੇ ਮਜਲਸ ਮੁੱਕਣੀ ਕਹਿ ਤਾਂ ਨਹੀਂ ਲੇਕਿਨ ਕੋਸ਼ਿਸ਼ ਕਰੇ ਨਾ ਜਿਤਨੇ ਆਏ ਇਹੋ ਜਿਹੀ ਗਰਮੀ 'ਚ ਹਰ ਬੰਦਾ ਹੰਝੂਆਂ ਦੀ ਖੈਰਾਤ ਨਾਲ ਛੋਲੀ ਭਰ ਕੇ ਜ਼ਾਕਿਰ ਖਤਾਕਾਰ ਹੁੰਦਾ ਜ਼ਾਕਿਰ ਦੀ ਰਜ਼ਾ ਵਾਸਤੇ ਨਹੀਂ ਜਿਹੜੀ ਪਰਦੇ ਦੇ ਅੰਦਰ ਹੁਸੈਨ ਦੀ ਜ਼ਖਮੀ ਕੰਨਾਂ ਵਾਲੀ ਥੀ ਜਿਹੜੀ ਪੁੱਛਦੀ ਹੈ ਫੁੱਫੀ ਅੰਮਾ ਮਾਤਮ ਕਰਕੇ ਰੋਵਣ ਵਾਲਾ ਸਾਡਾ ਖੇਲ ਆਲੀਆ ਫਰਮਾਨ ਤੇਰੇ ਬਾਬੇ ਦਾ ਆਜ਼ਾਦਾਰ ਹੈ ਗੱਲ ਇਸ ਪਈ ਪਾ ਕਹਦੀ ਉਸ ਵੇਲੇ ਕਿੱਥੇ ਆਈ ਜਿਹਲੇ ਮੇਰਾ ਬਾਬਾ ਦਸਾਂ ਮਰੀਂਦਾ ਰਿਹਾ ਮੈਂ ਕੁਰਾਨ ਚਾਚਾ ਦਰੋਈਆਂ ਦਿੰਦੀ ਰਹੀ ਵਤ ਆਪ ਲੈਂਦੀ ਅੰਮਾ ਉਤਨੀ ਦੇਰ ਮੈਂ ਜੰਨਤ 'ਚ ਨਾ ਵੈਸਾਂ ਜਬ ਤੱਕ ਇਸ ਰੋਵਣ ਵਾਲੇ ਆਜ਼ਾਦਾਰ ਮਾਤਮੀ ਦੀ ਮੈਂ ਸ਼ਿਫਾਤ ਨਾ ਕਰ ਸਾਂ ਹਸਰਤ ਕੀਤੀ ਹੈ ਮੈਂ ਕੋ ਧੀ ਵਸਦਾ ਦੇਖੇ ਕੋਈ ਕਹੇ ਕੋ ਵਸਦਾ ਦੇਖੇ ਉਹਦੇ 'ਤੇ ਫਿਰ ਦੁੱਖ ਆਵੇ ਤਾਂ ਅਰਮਾਨ ਢੇਰ ਲੱਗਦਾ ਮਜਾਲਿਸ ਉਲ ਮੁੰਤਜ਼ਰੀਨ 5ਵੀਂ ਜਿਲਦ ਸਾਈਂ ਜਾਫਰ ਜ਼ਮਾਨ ਸੈਦ ਤਾਲਿਬ ਹੁਸੈਨ ਸ਼ਾਹ ਦੀਆਂ ਮਜਾਲਿਸ ਨਕਲ ਕੀਤੀਆਂ ਉਹਦੇ 'ਚ ਲਫ਼ਜ਼ ਪੜ੍ਹ ਰਹੇ ਹਾਂ ਖਤ ਲਿਖਸ 18 ਬੀਰਾਵਾਂ ਦੀ ਭੇਂਟ ਪਹਿਲੀ ਦਫ਼ਾ ਮਾਮਲੇ ਸਵਾਰ ਹੋ ਕੇ ਬਿਸਮਿਲਾ ਭਾਈ ਜਾਨ ਤਸ਼ਰੀਫ ਲਾਇਆ ਮੇਰੇ ਬੜੇ ਭਾਈ ਹਨ ਮੇਰੇ ਬਾਪ ਦੀ ਜਗ੍ਹਾ ਸਰਦਾਰ ਤਕੀ ਅਬਾਸ ਕਿਆਮਤ ਚੁਕੇ ਬੇਸ਼ੱਕ ਮੁਕਾਣੀ ਆਵਣ ਤਾਂ ਗਿਰੀਆ ਵੱਧਦਾ ਹੁਸੈਨ ਦਾ ਮਨਜ਼ੂਰ ਨਜ਼ਰ ਮਦਾ ਖਾਨ ਹੈ ਮੇਰਾ ਬੜਾ ਭਾਈ ਹੈ ਮੈਂ ਤਾਰੀਫ ਕਰਾਂ ਤਾਂ ਖੁਸ਼ਾਮਤ ਜਾਵਿਆ ਬਿਸਮਿਲ
اجازت ہے بھائی جان، تاری اکھی دا رخ اگر تبدیل نہ ہو جاؤ گے، جڑے دھیاں دے پیو آئے بیٹھے ہو، شریفہ کو پتراں نالو دھیاں ڈھیر پیاری ہو، حسرت کیتیس میں کو دھی وستا دیکھ، خاتلکس 18 بھراواں دی بھیڑ، سردار جاس خان پہلی دفعہ بھائی عالم محمل سوار ہو کے کوفے آئی، غیرت مند امام بازار بند کرائیں، چوک اچ کنا تلوائیں، ایک ایک در کھڑکا کے ودا دے، کوئی بچہ میں کو گلی چ نظر نہ ہو، میں دیو دھی میں کو وستا ویکھ کر بیان دیے جندا قران میں لوک لوک سنتا رہیا، بلو بلو بھیڑا دے نصیب دنیا دے پردے شہر دے باروں استقبال کی تس، کہیں کوفی دی جرت نہیں پئی جو چراغ روشن کرے، باہر آ کے آپ استقبال کی تس، حسن بادشاہ نے بھیڑ دا محمل بچھایا، مولا دو زانو جی میں تسا سا تشو دے بہنے بہ گئے، فرمایا علیہ تیرا لانا کوفے دی تاریخ پہ بن دیئے، بابے دی حسرت ہے، پہلا قدم میرے زانو ترک وط کوفے لہمیں کچیاں لے ہو، میں یہ لفظ آکھن سیال کوٹ محمد عباس رضوی رسول نگر علی انہا کے رضوان امیر بیٹھے ہو، میں نہ دو زانو تاں بھی محمل دی سواری اچھی ہے، میں سیداں علی ہاتھ ودائن، فرمایا پہلا قدم میرے ہتھاں تے رکھ، وقت زانو تے رکھ کے لائے جو پتہ لگی ہر شہزادی بن کے پہلا لفظ شہزادی سن کے تیری ہائے نکل گئی، علماء دے درمیان کھلوتا دھی حکم امام من کے لائے کھڑی، جدا مڑ کے ڈٹھس نا امام بابے دی ایک ایک اکھ نو نو نیر، صاحب فطرت لوگ آ دن پوتر گلاں کریں دن، دھیاں فقط پیو دا چہرہ ویکھیاں، شرم والی دھی پیو دا چہرہ ڈٹھا ہے، اکھیں وسدیاں ویکھ کے آ دی امام بابا آپ حکم دتا ہی جو میرے زانوں تے پیر رکھ، میں تیرا حکم منے رونا کیوں ہے، فرمایا آن والا وقت پہ روئیں دے اج وسدی لتھی کل کہہ دین مر کے لاس، اج بابا استقبال کرن آیا ہے کل سوا لاکھ بدبا اس تیرا تماشا، مرحبا مرحبا علی دی جائیں راضی ہو، جدا ذہن بازار وچ ہوے حسین دی ماں تڑے تے راضی ہوے، علی دی جھیاں راضی ہو، بزرگو ایسا جتنے عزادار ہیں ہاتھ نہ بندے کرو، بھائی جن دھی کو لے کے ٹرین چند قدم ٹر کے فرمائے نے اے بابو ساتھ کوفے دا مین دروازہ ہے، سین خاموش چند قدم بازار ٹرے تو رک گئے، فرمایا اے صدر بازار ہے، میری دھی دین دے ٹائم این بازار ہے جتنا رش ہوندا ہے، شریف اپنے پردادار نال لے کے اس بازار وچ نہیں گزر سکتا، میں سوکھا پڑے تے سوکھی آئے کی تھی قیامت آئی دھی تے خاموش بابے دے قدم تے قدم بھرا قدم دے نشان دے وچ، میں جتنا چھپاواں تیرا دکھ اتنا ودھ ویندا ہے، چند قدم تر کے فرمائے او جامع مسجد ہے کہ نال تیری پیکی گلی ہے، اتھا بولیے بابا پردیس بازار چوک گلیاں دے تعارف پیو پتر کریں دن، میں تیری دھی ہوں تیری ہائے نکلی ہے، چھڈا صاحب ہر کے فرمے دن آلیا جدا پوتر نہ ہو سے تو میرا پوتر بن کے بازار سونی ہائے کی نے، میں نوکر ہر دا میں نوکر دھیاں دے پردے ہوں، میں رات نو پہنچی سائن لکھ دن دی چڑھے 4000 درخواست آئی امیر کائنات دے قدمے، تحریر ہے کئی سنے تیری دھی تے کو وسدا دیکھن آئی ہے، جتنے دین کوفے دی شہزادی بن کے راسی بلا اجرت اسا تیری دھی دی نوکری کرے شاہیں، بھائی جن گل خوش ہونے والی ہے، 4000 نوکرانی بلا اجرت، مولا رو پے ادین مولا پڑھو تیری خوشی واسطے لکھی ہے، فرمائیں میں زمین تو بہتر آسمان دے راہ جاننا، تاری تعداد زیادہ ہے میری دھی رش کدی نہیں دیکھی، ایک ایک کر کے ملو، یہ جتنی نوکری واسطے آئی ہیں سین بتول آئی بتول، ان بی بی کو آدن جہاں دے لفظ تقدیر تے قادر ہوں،
جن منہ چ لفظ نکلن اللہ دی تقدیر رخ بدل لگا. عالمہ غیر معلمہ بی بی نانو نوکری نہیں لئی، درس دیتا قرآن دا، نانے دی شریعت دا، ساریاں پیاریاں ایک بہ پیاری لگی سو جدا نام شرین مل دے. کوفے دے رہن علی بی بی کو کہ تو درس دے وقت تو پہلے آئی کر، پہلے آوے سین رات دیاں گلاں کرے نا، شرین رویا علی دی تھی رویا بھائی شاگرد آوے نا سین قرآن پڑھاویا اے وکھری بائے کہ بی بی دو ویکھیا درس دا ختم ہویا کنیزا گھر دے ٹرے نا شرین ٹرن لگیا بی بی دم نپ کے آخیا ایک لازم ہے میری حسرت نہیں ملتی. اے او خوش قسمت علی دے ویڑے جوان 36 ہجری تو 40 ہجری دے درمیان علی دے ویڑے چ دی شادی ہوئی. عراق دا ملک ہے، عراق دا شہر ہے، نام موصل ہے. ان دی شادی بادشاہ حسین دے نوکر عزیر نال ہوئی، بالکل غریب مفلس. لکھیا نے بھائی اے موصل شہر دے باہروں کپڑا بنتا ہے، ایک وقت ہس دوجے وقت کوئی نہیں، بالکل غریب مفلس. شادی دا دی مقرر ہویا رخصتی تو ایک دن پہلے شاگرد آ کے اطلاع دیتی بی بی شرین دی کل شادی ہے، لیکن وہ بہت غمگین ہے، ایک ایک اکھے نو نو نیر سہڑا دی کو روے نہیں. علیہ دا حجرے چاوے میں دو گلاں کرنی ہے، مکمل پردے دا انتظام انیا بیٹھی جی میں نمازی تشہدے باندھ ہے اکھا ساون دے بدل بی بی دی رو نہیں. میں درویک میں علی دی دھیاں، میں غازی دی سہڑا بی بی دی جدہ میں ویڑے چور دیاں 18 بھرا تعظیمن میرا اٹھ کے استقبال کرے وستے ویلے دیاں دو گلاں دورائیں مری سائن رو پئی اپنی چادر لہا کے چاچا بھائی جان بی بی دی نالین تے رکھ کے ہاتھ بدس ہیں بی بی اتنا میں جان دیا بابا لیے عباس ہے بھرا سروینا نو کرے تو ویڑے ٹرے تو بھرا تازیما نٹ کھلو نے ہائے میری سائن مان یاد کر کے مان دہرا کے رونی کیوں ہے سائن ادی تے کو روندا ڈٹھم کوئی وقت یاد آئے بی بی میں تو تہاڈے ہجر روائے ساورے دی مرضی تیری زیارت دا موقع دے میں نہ دے میں بی بی ادی میں بتولا اللہ دے قرآن چوں اللہ دا ایک فیصلہ ڈٹھم او ذات کے دی کریم ہے جے مخلوق واسطے ایک موسم نہیں بنایا بی بی پہلی ہے سائنا دی او کیڑی کریم ذات ہے جے بندیاں واسطے ایک وقت نہیں رکھیا او چاہوے ایک پل وچ امیر غریب ہو جاوے غریب امیر ہو جاوے بی بی بجھارتن پہلیاں آسان کرو سائن فرمایا میں چار گلاں کیتیاں تن پہلی لگی ہے ناراض نہ ہوے توت میرے سر تو چادر ہٹا تیری ہائے نکلی ہے تڑپ کے آدھی ہے میری کی جرت عباس دی سین دے سر کو چادر ہٹاوا بی بی آدھی ہے چھڑی چادر نہ ہٹا میرے وال کھول کھلے ہوئے والا نال میرا چہرہ پہچان ہو سکتا ہے تقدیر آلیاں تو تیرے گھر لایا تیرے شہر دیا اس دیا میں نو پتھر پہیا مرے دیا ہو میں تو میں نو مرحبا مرحبا ہاتھ نہ جوڑ اللہ اکبر میں نو ہر دار دا میں نو کربلا جیسی روحانیت مجلس اے پریشان ہو گئی چاچے گھبرا گئی سہڑا دی گھبرا نہیں پریشان نہ ہو بھائی عالم بی بی اگر حقیقت دسیا اے مرن تو پہلے مر ونے سہڑا دی گھبرا نہیں میں اکبر دی برات تیرے گھر گیا کچھی آلے ہو بطولی کو ایندہ وقت ہی دسا ہے سہڑا فرمایا جن نال تیرا اک دے جن نال تیری شادی ہے میرے بھرا بادشاہ حسین دا نوکر ہے غریب ہے مفلس ہے ایک وقت ہے اس تجھے وقت دا کوئی نہیں سین فرمایا لیکن اس خالق دی وانڈ دیکھ رزق لکھی اس عورت دی پیشانی اولاد لکھی اس مرد دی پیشانی رزق نہ ہوئے تو بیوی شوہر کو غربت تتانہ نہ دے وے اولاد نہ ہوئے تو شوہر گھر والی کو بے اولادی دا مہنہ نہ دے وے تو اندھی زوجہ بن سے کو بخت لگ سی اندھے کل اتنی دولت آسی موصل دے لوگ اندھی دولت دی وجہ تو اندھے کل خوف کھاسے جدہ اتنا امیر ہو جاوے میری طرف منت کریں آکھے آلی سین پہ رکین دی آوی کوئی قیدی بازار اس ملے ہو جھڑا کر لے سا سونی آئے کی جنہیں کچھ گا لے ہو تو سا حق ادا کر چھوڑے ہائی بی بی جنہیں قیدی قید ہو کے بازار ہے چاہتے نا مجرم نہیں ہوتے سینہ دیئے ہر قیدی مجرم نہیں ہوتا
ਕਦਾ ਹੀ ਸ਼ਰੀਫ ਉੱਜੜ ਵੈਂਦੇ ਨੇ ਬਿਲਾਲੇ ਟੋਰਸ ਜਿਵੇਂ ਸ਼ਰੀਫ ਪਿਊ ਘਰੋਂ ਥੀਆਂ ਟੁਰੈਂਦੇ ਨੇ ਤਮਹੀਦ ਮੁੱਕ ਗਈ ਪਹਿਲੇ ਸਤਰ ਮਜ਼ਾਇਬ ਵੀ ਪੜ੍ਹਨ ਲੱਗਾ ਸ਼ਰੀਨ ਵਸ ਪਈ ਸੈਣ ਉੱਜੜ ਭਲਾ ਹੋਵੇ ਯਾਰ ਨੇ ਹਾਏ ਕੀਤੀ ਅਬਾ ਹੁਸੈਨ ਦੀ ਤਲੀ ਹਾਏ ਕਬੂਲ ਕਰੇ ਨੌਕਰਾਨੀ ਵਸ ਪਈ ਸੈਣ ਉੱਜੜ ਗਈ ਕੋਈ ਬੰਦਾ ਬਾਅਦ ਵਿੱਚ ਇਤਰਾਜ਼ ਨਾ ਕਰੇ ਫਤਵਾ ਨਾ ਲਾਵੇ ਸਰਦਾਰ ਸਾਹਿਬ ਜਿਹੜੀ ਬਾਰਾਤ ਦਾ ਮੈਂ ਜ਼ਿਕਰ ਕੀਤਾ ਹੈ 60 ਹਿਜਰੀ 28 ਰਜਬ ਮਦੀਨੇ ਤੋਂ ਟੁਰੀ ਅਜਾ ਸਫਰੇ 'ਚ ਇੰਤਜ਼ਾਰ ਹੈ ਨਾ ਮੁਹਰਮ ਦਾ ਆਗਾਜ਼ ਮੁਹਰਮ ਦਾ 9 ਜ਼ਿਲਹਜ ਤੋਂ ਹੋ ਚੁੱਕਾ ਹੈ ਪਹਿਲਾ ਬਰਾਤੀ ਦਾਰੁਲ ਅਮਾਰਾ ਦੀ ਛੱਤ 'ਤੇ ਘੁਸ ਗਿਆ ਅਕਬਰ ਦੀ ਬਾਰਾਤ ਇਤਰਾਜ਼ ਸੌਖਾ ਹੈ ਅਤੇ ਹਾਏ ਕਰਨੀ ਔਖੀ ਹੈ 60 ਹਿਜਰੀ 28 ਰਜਬ ਮਦੀਨਾ ਛੋੜ ਕੇ ਮੱਕੇ ਬਰਾਤ ਆਈ 8 ਜ਼ਿਲਹਜ ਹਜ ਉਮਰਾ ਮੁਫਤੀ ਤਬਦੀਲ ਕਰਕੇ ਬਰਾਤ ਸਫ਼ਰ ਸ਼ੁਰੂ ਕੀਤਾ 60 ਮੀਲਾਂ 'ਤੇ ਪਹਿਲੇ ਬਰਾਤੀ ਦੀ ਖਬਰ ਮਿਲ ਗਈ ਅਗਲਾ ਸਫ਼ਰ ਜੰਗਲ ਦਾ ਹੈ 2 ਮੁਹਰਮ ਬਰਾਤ ਕਰਬਲਾ ਪਹੁੰਚੀ 8 ਦਿਨ ਨੈਨਵਾ ਦੇ ਜੰਗਲ 'ਚ ਅਕਬਰ ਦੀ ਬਰਾਤ ਦਾ ਖਿਆਮ ਹੈ 7 ਮੁਹਰਮ ਨੂੰ ਪਹਿਲੀ ਬਰਾਤ 'ਤੇ ਯੂਸਫ ਕਰਬਲਾ ਦੀ ਜਿਹਦਾ ਪਾਣੀ ਆਏ ਕੋਈ ਅਮੀਰ ਹੋਵੇ ਜਦੀ ਹਾਏ ਨਾ ਨਿਕਲੇ 8-9 ਨੂੰ 23 ਮੁਲਕਾਂ 'ਚੋਂ 9 ਲੱਖ ਬਦਮਾਸ਼ ਲੁੱਟਣ ਪੱਤਾ ਨੇ ਮਲੀਕਤੁਲ ਅਰਬ ਦਾ ਮਾਲ ਇਸੇ ਬਾਰਾਤ ਕੋਲੇ 23 ਰਿਆਸਤਾਂ ਜਾਂ 28 ਰਿਆਸਤਾਂ 'ਚੋਂ ਪੜ੍ਹਨ ਵਾਲਾ ਕੋਈ ਜ਼ਾਕਿਰ ਵਾਇਜ਼ ਅਕਲੇ ਕੋਲ ਨਹੀਂ ਹੁੰਦਾ ਰਿਵਾਇਤਾਂ ਮੁਖਤਲਿਫ ਹਨ 30,000 ਤੋਂ ਲੈ ਕੇ 9 ਲੱਖ ਤੱਕ ਜਿਤਨੇ ਹਨ ਜਾਂ ਮਾਰਨ ਵਾਲਿਆਂ ਜਾਂ ਲੁੱਟਣ ਵਾਲਿਆਂ ਤੁਸੀਂ ਲੋਕ ਸਖ਼ਤ ਨਹੀਂ ਸੁਣਦੇ ਲੇਕਿਨ ਮੈਂ ਪਰਦੇ ਨਾਲ ਖੜਾ ਪੜਦਾ ਜ਼ਿੰਦਗੀ ਦੀ ਔਖੀ ਰਾਤ ਆਈ ਭੇਣ ਭਿਰਾ ਤੇ ਨਾ ਹੋਈ ਨਹੀਂ ਅਕਬਰ ਆਜ਼ਾਨ ਆਖੀ ਅਕਬਰ ਦੀ ਬਰਾਤ ਤੇ ਲੁੱਟ ਪੈ ਗਈ ਇਹਦੀ ਦੇਰ ਲੁੱਟ ਆਈ ਸਭ ਤੋਂ ਪਹਿਲੇ ਘੋਟ ਨੂੰ ਮਾਰਾ ਤੇ ਵੱਧ ਸਵਾਲੇ ਵੱਧ ਮਹਿਮਾਨ ਵੱਧ ਜਵਾਨ ਵੱਧ ਕੁੱਟੜੇ ਆਦਿਨ ਲਾ ਕੇ ਸਖ਼ਤ ਪੜਦੇ ਤੇ ਸੀਆ ਰੋਂਦੇ ਪਿਆਦਾ ਮਰ ਕਿਉਂ ਨਹੀਂ ਵੈਂਦੇ ਉਹ ਕੋਈ ਮਾਰ ਛੋੜਨ ਹੈ ਜਿਹੜਾ ਮਾਂ ਦੀ ਝੋਲੀ ਹੈ 13 ਜ਼ਰਬਾਂ ਨਾਲ ਕੁਸ ਗਿਆ ਕਰਬਲਾ ਦਾ ਗਰੀਬ ਆਖਰੀ ਜ਼ਰਬ ਚੱਲੀ ਭੇਣ ਦੀ ਚਾਦਰ ਲੁੱਟੀ ਗਈ ਛੜੀ ਚਾਦਰ ਨਹੀਂ ਲੁੱਟੀ ਫੁੱਫੀਆਂ ਮਾਮਾ ਭੈਣਾਂ ਜਿਹੜੇ ਅਕਬਰ ਦੀ ਸ਼ਾਦੀ ਦੇ ਜ਼ੇਵਰ ਬਣਵਾਇਆ ਉਹ ਲੁੱਟ ਲੈਣ ਰਾਤੀ ਸੋਨਾ ਲੁੱਟਣ ਯਾਰਾਂ ਦੇ ਦੁਪਾਹ ਨਲਾਇਕ ਦੁਕਾਨ ਦੇ ਨਲਾਇਕ ਜ਼ੇਵਰ ਸਜਾਦ ਪਰਦੇਦਾਰਾਂ ਕੋ ਪਵਾ ਇਤਨੇ ਵਜ਼ਨੀਆਂ ਹੁਸੈਨ ਦੇ ਜਵਾਨ ਪੁੱਤਰ ਚਾਹੇ ਕਮਰ ਟੁੱਟ ਗਈ 22 ਸਾਲ ਦੀ ਉਮਰ 'ਚ ਜ਼ਈਫ ਹੋਏ ਤੇ ਜ਼ੇਵਰਾਂ ਦਾ ਵਜ਼ਨ ਚਾਹੇ ਗੰਨ ਖੋਲੀ ਤੇ ਜਿਗਰ ਫਟ ਗਿਆ ਪਹਿਲਾ ਲੀਕਾ ਖੂਨ ਦਾ ਰੁਖਸਾਰਾ ਤੇ ਮਾਂ ਡਿੱਠਾ ਕਣ ਤੇ ਹੱਥ ਰੱਖ ਕੇ ਆਦੀ ਇਹ ਪਾਵਣੇ ਮੈਨ ਖੂਨ ਤੂੰ ਰੋਮੇ ਇਸ ਤਰ੍ਹਾਂ ਨੇ ਨਫੀਸ ਹੱਥਾਂ 'ਚ ਲੋਹੇ ਦੇ ਜ਼ੇਵਰ ਕਿਵੇਂ ਪਵਾਵਾਂ ਫਰਮਾਇਆ ਨਹੀਂ ਅੰਮਾ ਅਦਾਲਤ ਪਈ ਰਹਿੰਦੀ ਹੈ ਕਿਹੜੀ ਕੋ ਪਵਾਵਾਂ ਕਹਿੰਦਾ ਕਿ ਹੱਥ ਨੁਕਸਾਨ ਅਕਬਰ ਦੀ ਮਾਂ ਨੂੰ ਅੱਖ ਪਾ ਆਪਸੀ ਨਹੀਂ ਮੇਰਾ 18 ਸਾਲ ਦਾ ਕੜੀਅਲ ਜਵਾਨ ਤੇ ਵਰਛੀ ਖਰਾਬ ਗਈ ਕਾਸਿਮ ਦੀ ਮਾਂ ਆਪਸੀ ਨਹੀਂ ਮੇਰਾ ਸਿਹਰੇ ਆਣ ਦਾ ਲੱਥਾ ਤੇ ਘੋੜੇ ਅਲੀ ਅਸਗਰ ਦੀ ਮਾਂ ਆਪਸੀ ਨਹੀਂ ਮੇਰਾ ਹਿੱਕ ਡੀਂਗੇ ਤ੍ਰੈ ਵਾਲੀ ਕੋਠਾ ਮਾਂ ਪੁੱਤ ਗੱਲਾਂ ਤੇ ਕਰਦੇ ਕੰਡ ਪਿੱਛੋਂ ਲਾਹੌਰ ਅਲੀ ਸੈਣ ਹੱਥ ਵਧਾਏ ਅੰਨਲ ਮੌਲਾ ਕਹਦੀਏ ਰੱਬ ਰੋਗ ਜ਼ੇਵਰ ਮੈਨੂੰ ਦੇ ਮੈਂ ਨੌਕਰ ਦੀ ਭੈਣਾ ਮਿਲ ਗਏ ਜ਼ੇਵਰ ਤੁਰ ਪਈ ਬਰਾਤ ਬਰਾਤੀਆਂ ਦੇ ਸਰ ਨੇਜ਼ਾਂ ਤੇ ਦੜ ਕਰ ਬਲਾ 1400 ਸਾਲਾਂ ਤੋਂ ਬਾਅਦ ਇਹ ਜਿਹੀ ਹਬਸ ਗਰਮੀਆਂ 'ਚ ਨੌਕਰ ਦੀ ਜ਼ਬਾਨੀ 17 ਸੁਣ ਕੇ ਤੇਰੀਆਂ ਅੱਖਾਂ ਵਸ ਪਈਆਂ ਉਜ਼ੈਰ ਦੇ ਘਰ ਭਾਈ ਜਾਨ ਅਕਬਰ ਦੀ ਬਰਾਤ ਦਾ ਮੁਕੰਮਲ ਇੰਤਜ਼ਾਮ ਹੈ ਘਰ ਸਜਾਈ ਖੜਾ ਯਾ ਮਨਾ ਦੀ ਗੱਲ ਐਲਾਨ ਕੀਤਾ ਰਸ਼ ਬਣਾਓ ਬਾਗੀ ਦੀਆਂ ਭੇਣੀ ਤੇਰੀ ਹਾਏ ਨਿਕਲੀ ਹੈ ਪੈਰਾਂ ਤੇਰੇ ਜ਼ਮੀਨ ਨਿਕਲ ਗਈ ਦੌੜ ਕੇ ਬਾਜ਼ਾਰ 'ਚ ਆਏ ਕਿ ਚਾਚੇ ਕੋਈ ਜਗ੍ਹਾ ਛੁੜੇ ਤੋ ਚਾਚਾ ਤੁਹਾਡੇ ਵਾਸਤੇ ਮੈਂ ਖੜਾ ਪੜਦਾ ਅੱਗੂ ਬਹਿ ਕੇ ਨਹੀਂ ਸ਼ਮੀਂਦਾ ਮੈਂ ਮਸਾਹਿਬ ਤੁਹਾਡੇ ਵਾਸਤੇ ਪੜ ਰਿਹਾ ਦੁੱਖ ਲੱਗਦਾ ਹੈ ਬੰਦਾ ਮਿਹਨਤ ਮੈਂ ਤੁਹਾਡਾ ਜ਼ਹਿਨ ਬਾਜ਼ਾਰ ਲੈ ਮੈਨੂੰ ਔਰ ਤੂੰ ਬੇਨਿਆਜ਼ੀ ਨਾ ਕੀਤੀ ਕਰ ਸ਼ਾਇਦ ਵਜ਼ਾਦਾਰ ਤੂੰ ਹੋਵੇਂ ਜਿਹਦੇ ਪਾਸੇ ਨਾਲ ਸਜਾ ਖੂਨ ਬੈਠਾ ਤੇਰਾ ਮੋਢਾ ਹਲਾ ਕੇ ਆਖੇ ਬੇਨਿਆਜ਼ੀ ਨਾ ਕਰ ਤੈਂ ਕੋ ਡਿੱਠਾ ਹੀ ਮੈਂ ਮਹਾਰਾ ਕਿਹੜੀ ਹੋ
ਜਿਹੜਾ ਬੰਦਾ ਆਦੇ ਮੈਂ ਸੁਬਹ ਦਾ ਆਇਆ ਅਤੇ ਮੇਰੀ ਅੱਖ ਵਜੋਂ ਨਹੀਂ ਕੀਤੀ, ਪਰਦੇ 'ਚ ਬੈਠੀਆਂ ਮਾਵਾਂ ਭੈਣਾਂ ਸੈਯਦਾਦੀਆਂ ਖੁਸ਼ੀਆਂ ਦੀਆਂ ਤਾਰੀਖਾਂ ਰੱਖੀਆਂ ਵੈਂਦੀਆਂ, ਮੌਤ ਹਾਦਸੇ ਅਚਾਨਕ ਆਉਂਦੇ। ਖਾਨ ਜੀ ਤੁਹਾਡੀ ਬਸਤੀ 'ਚ ਇੱਕ ਘਰ ਹੋਵੇ ਸ਼ਾਦੀ, ਨਾਲ ਦੇ ਘਰ ਕਜ਼ੀਆ ਹੋ ਜਾਵੇ, ਖੁਸ਼ੀ ਵਾਲੇ ਘਰ ਢੋਲ ਨਵੇਂ ਸੀ, ਸ਼ਾਦੀ ਵਾਲੇ ਘਰ ਜਵਾਨ ਭਾਈ ਆਲਮ ਅਬਾਸ ਉੱਚੇ ਆਵਾਜ਼ ਨਾਲ ਮਜ਼ਾਕ ਨਾ ਕਰ ਸਕਣ, ਹਮਸਾਏ ਦੇ ਜਨਾਜ਼ੇ ਦੇ ਇਹਤਰਾਮ ਮੈਂ ਚੁੱਪ ਕਰ ਵੈਸਣ। ਅਲਮਾਂ ਦੀ ਇੱਜ਼ਤ ਦੀ ਕਸਮ ਹੈ, ਘਰ ਅਕਬਰ ਦੀ ਬਰਾਤ ਦੀ ਇਤਲਾਹ ਆਈ ਅਤੇ ਮਾਹੌਲ ਵਿਗੜਦਾ ਡਿੱਠਸ ਦੌੜ ਕੇ ਆਏ। ਮਨਾਦੀ ਵਾਲੇ ਕਹਦੇ ਮੈਂ ਸ਼ਹਿਰ ਦਾ ਵਾਸੀ ਹਾਂ, ਮੇਰੇ ਕੋਈ ਸ਼ਹਿਰੀ ਹਕੂਕ ਹਨ, ਅੱਜ ਮੇਰੇ ਘਰ ਆਉਣੀ ਹੈ ਮੇਰੇ ਪੀਰ ਦੇ ਪੁੱਤਰ ਦੀ ਅਕਬਰ ਦੀ ਬਰਾਤ। ਸ਼ਰੀਅਤ ਦੇ ਵਾਰੇ ਸਨ, ਜਿਸ ਮਾਹੌਲ ਨਾਲ ਚੰਗਾ ਨਹੀਂ ਲੱਗਦਾ ਆਪ ਨੇ ਵੀ ਆਖਾ ਬਿਰਾ ਮਾਰਾ ਗਿਆ ਭੈਣ। ਮਰਹਬਾ ਮਰਹਬਾ ਅਲੀ ਦੀਆਂ ਜਾਈਆਂ ਤੁਰੇ ਤੁਰਾ ਦੀਆਂ, ਤੁਹਾਡੀਆਂ ਧੀਆਂ ਦੇ ਪਰਦੇ ਉਹ ਜਿਹਨਾਂ ਦੇ ਵਹਿਣ ਬੁਲੰਦ ਹੋਏ, ਸਲਾਹ ਆਪਣਿਆਂ ਦੇ ਗਮ ਵਿੱਚ ਕਦੀ ਹਾਇ ਨਾ ਕਰੋ। ਅਤੇ ਭੇੜੀ ਭੇੜੀ ਹੁੰਦੀਆਂ ਨੇ, ਭਾਵੇਂ ਆਪਣੀ ਹੋਵੇ ਭਾਵੇਂ ਕਿਸੇ ਦੁਸ਼ਮਣ ਦੀ ਹੋਵੇ, ਚੁੱਪ ਕਰਕੇ ਗੁਜ਼ਾਰਾ ਦੇ। ਸਾਡਾ ਅਮੀਰ ਨਾਰਾਜ਼ ਹੋ ਸੀ, ਅਤੇ ਤੁਹਾਡੇ ਅਮੀਰ ਤੇ ਲਾਨਤ ਹੋਵੇ। ਸ਼ਾਮ ਵਾਲਾ ਜਿਹੜਾ ਲੁੱਟਾ ਕਹਿ ਸ਼ਰੀਫ ਕੋ ਲੁੱਟਾ, ਕੱਚੀ ਵਾਲੇ ਦੁਆ ਮੰਗੋ ਸ਼ਾਲਾ ਕੋ ਵਸਦਾ ਬਾਦਸ਼ਾਹ ਨਾ ਗਿੜੇ, ਉੱਜੜ ਵੰਨੇ ਪਹਿਚਾਣਨ ਵਾਲਾ ਨੌਕਰ ਸਾਹਮਣੇ ਨਾ ਆਵੇ। ਆਖਰ ਜੁਮਲੇ ਤਮਹੀਦ ਦਾ ਜ਼ਿਆਦਾ ਪੜ ਗਿਆ, 10 ਜਾਂ 12 ਮਿੰਟ ਦੀ ਬਾਕੀ ਮਜਲਸ। ਹਾਈ ਅਕਬਰ ਦੀ ਬਰਾਤ, ਪਹਿਚਾਣ ਨਹੀਂ ਸਕਿਆ, ਸਾਂਗਾਂ 'ਤੇ ਸਰ ਡਿੱਠੇ ਸੀ, ਇਬਰਤ ਦੀ ਉਂਗਲ ਮੂੰਹ 'ਚ ਪਾਈ ਸੀ। ਪਹਿਲਾ ਸਰ ਹੁਸੈਨ ਦਾ ਜਿਹੜਾ ਕੁਰਾਨ ਦਾ ਫੜਦਾ, ਕੱਚੀ ਵਾਲੇ ਸਾਂਗੇ ਛੱਤ ਪਾ ਕੇ ਆਉਂਦਾ, ਇਹ ਖਾਲਸਾ ਇਮਾਮ ਹੈ ਜਾਂ ਖਾਲਸਾ ਹੈ ਨਬੀ ਹੈ, ਇਹ ਸਿਫਤਾਂ ਤਾਂ ਨਬੀ ਔਰ ਇਮਾਮ ਵਿੱਚ ਹੋ ਸਕਦੀਆਂ। ਬਗੈਰ ਧੜਦੇ ਸਰ ਨੇਜ਼ੇ 'ਤੇ ਕੁਰਾਨ, ਆਦਾ ਗੁੱਠਾ ਰਾਏ ਖੁਦਾ ਨਾ ਮੁਕਤਲੇ 'ਚ ਵੰਨੇ ਆ, ਨਾ ਤਾਂ ਕੋਈ ਸਾਂਗ 'ਤੇ ਸਵਾਰ ਕਰੇ, ਨਾ ਦੂਆ ਸਰ ਡਿੱਠਸ ਜਿਹੜੀ ਤਾਜ਼ੀ ਮਸ ਪਈ ਲੱਗਦੀ ਆ। ਸਾਂਗ ਲਾ ਕੇ ਆਦੇ ਸੋਹਣੀ ਲੱਤੀ ਗਈ, ਸ਼ਾਲਾ ਤੇਰੇ ਲਾਹਣ ਤੋਂ ਪਹਿਲੇ ਤੇਰੀ ਮਾਂ ਮਰ ਗਈ, ਮਰੋ ਦੁੱਖ ਲੱਗੀ ਤਾਂ ਹਾਏ ਕਰ ਛੋੜੇ, ਬੁੱਢੀ ਗਈ ਕੋ ਕਰੀਏ ਬਦਵਾ ਨਾ ਦੇ ਮੈਂ ਕੋਈ ਹਾਜ਼ਰਾਂ। ਤ੍ਰੀਆ ਸਰ ਘੋੜੇ ਦੀ ਗਰਦਨ ਨਾਲ ਡਿੱਠਸ ਵਫਾ ਦੇ ਕੁਰਾਨ ਦਾ ਸਰ, ਚੌਥਾ ਸਰ ਪਰੇਸ਼ਾਨੀ 'ਚ ਸੁੱਕੇ ਸ਼ੇਰੇ। ਆਦੇ ਅਰਬ ਵਾਲਿਆਂ ਤਾਂ ਆਪਣੀਆਂ ਰਸਮਾਂ ਹੀ ਵਜਾ ਛੋੜੀਆਂ, ਇਹ ਤਾਂ ਸ਼ੇਰਿਆਂ ਵਾਲਿਆਂ ਨਾਲ ਨਾ ਲੜਦੇ। ਹੁਣ ਜਿਹਦੀ ਔਲਾਦ ਕੋਈ ਨਹੀਂ, ਆਖਰੀ ਸਰ ਵਿੰਗਰੇ ਵਾਲ ਗਲੀ 'ਚ ਖੂਨ ਮੂੰਹ 'ਚ ਮਾਲ ਉਹ ਵੀ ਮਿਸਲ ਕਦਰਿਆਂ ਦੇ। ਤੁਸੀਂ ਮੇਰੇ ਕੋਲ ਵੀ ਸੁਣਦੇ ਹੋ ਬਾਕਿਰੁਲ ਉਲੂਮ ਦੇ ਗਲ 'ਚ ਰੱਸੀ ਮੌਲਾ ਸੱਜਾਦ ਰਕੂਏ, ਮੇਰਾ ਪੰਜਵਾਂ ਲਾਲ ਵਿਲਾਇਤ ਦਾ ਮੰਜ਼ਰ ਅੱਖੀ ਨਾਲ ਦੇਦਾ ਖੜਾ। ਅਲੀ ਅਸਗਰ ਦੀ ਸਾਂਗ ਤਲੇ ਆਏ, ਅਦੇ ਤਾਜ਼ਾ ਮਾਂ ਦਾ ਖੀਰ, ਈਸਾ ਅਤੇ ਮਰੀਅਮ ਦਾ ਕਿੱਸਾ ਯਾਦ ਪਿਆ ਦਿਵੈਂਦਾ। ਬੋਲ ਤੇਰਾ ਜੁਰਮ ਕਿਹੜਾ, ਸਾਂਗ ਤੇ ਅਸਗਰ ਬੋਲੇ 9 ਲੱਖ ਕੁੱਲ ਪਾਣੀ ਮੰਗਾ। ਅਲੀ ਅਸਗਰ ਬੋਲਾ ਉਲਾਏ ਉਹਦੀ ਢਾਹ ਨਿਕਲੀ, ਢੇਰ ਪਿਆਰਾ ਸੱਜਣ ਤੁਰ ਵੰਨੇ, ਸੱਜਣਾਂ ਦੀਆਂ ਅੱਖਾਂ ਖੁਸ਼ਕ ਹੋਣੀਆਂ, ਉਸੇ ਲਈ ਅੱਖ ਵਸਦੀਏ ਜਦੋਂ ਲੱਗਦੇ ਆਪ ਕਿਵੈਣ ਕਰੇ। ਨੌਕਰ ਪੁਰਾਉਂਦਾ ਵੇਖ ਕੇ ਬਾਕਰ ਨੇ ਸੱਜਾ ਦਵੈਣ ਆਏ, ਉੱਚਨ ਰੋ ਸਰ ਨਾਲ ਮਾਵਾਂ ਕਹਿ ਦੇ, ਜੇ ਕੁਛ ਸ਼ਰਮ ਆਵੇ ਉਹ ਬੰਦਾ ਨਾ ਰੋਵੇ, ਆਜ਼ਾਦਾ ਰਹੋ ਸੈਯਦ ਸੱਜਾ ਦਲੇ ਜਾਣਾ ਤੀ ਆਈ, ਜਿਹੜਾ ਕਮਾਨ ਚੋਂ ਨਿਕਲਾ ਹੈ ਉਹਦੇ ਉਹਦੇ ਕੰਨਾਂ 'ਤੇ ਆਏ, ਕਿਵੇਂ ਆਏ ਜਿਵੇਂ ਜੀਤ ਤੋਂ ਪਾਣੀ ਆਉਂਦਾ, ਕਦਮਾਂ 'ਤੇ ਹੱਥ ਲਾਏ ਕੈਦੀ ਤੇਰਾ ਅਰਬੀ ਲਹਿ ਜਾਏ, ਚਿਹਰੇ ਤੇ ਧੂੜੇ ਮੈਂ ਪਹਿਚਾਣ ਨਹੀਂ ਸਕਿਆ, ਦਾਰੋ ਕਰਾ ਲਾਤ ਕੌਣ ਹੈ, ਲਾਤ ਨਾਮ ਆਏ ਚਾਚਰਾ ਤੂੰ ਵੱਧ ਗਈਏ। ਪਰ ਮੈਂ ਜਦੋਂ ਕੋਈ ਸ਼ਰੀਕ ਉੱਜੜ ਬੰਨੇ ਵਾਧੋ ਲਾਤ ਨੂੰ ਕਹਿੰਦਾ, ਕਹਿੰਦੀ ਆਓ ਕਦੀ ਰਾਤ ਨਾ ਪੁੱਛਾ ਗਈ, ਕਹਿੰਦੀ ਆ ਮੈਂ ਲੋ ਪਾਣੀ ਰੋਂਦੇ ਨੂੰ ਗੈਰਾ ਤਮਰੀ ਲੈ, ਜਿਹੜਾ ਖੂਨ ਵਾਦਾ ਰੋਂਦਾ ਤੇਰਾ ਲੈ ਜਾ ਰਬੀਏ, ਮੇਰਾ ਹਾਲ ਆਉਂਦਾ ਵੈਂਦਾ ਮੈਨੂੰ ਬੋਲ ਵੈਂਦੇ ਪਾਉਂਦੇ ਦਸਾ ਵਤਨ ਦਾ ਨਾਮ ਆਏ ਸੈਯਦਾ ਦੇ ਜਦੋਂ ਵਸਦਾ ਹੈ, ਮੇਰਾ ਵਤਨ ਮਦੀਨਾ ਮੇਰਾ ਮਾਤਮੀ ਹੈ, ਜਦੀ ਆਏ ਨਾ ਨਿਕਲੇ ਹੱਥ ਮਾਤਮ ਵੱਲ ਜਦੋਂ ਉੱਠੀਵੇ, ਅਦੇ ਮਦੀਨਾ ਬਹੁ ਵੱਡਾ ਸ਼ਹਿਰ ਹੈ, ਇਹ ਦਸ਼ਾ ਮਦੀਨੇ ਚ ਮੁਹੱਲਾ ਕਿਹੜਾ ਹੀ, ਸੈਯਦਾ ਦੇ ਬਨੋ ਹਾਸ਼ੇ ਅਦੇ ਬਹੁ ਵੱਡਾ ਹਾਸ਼ਮੀਆਂ ਦਾ ਮਹੱਲਾ ਹੈ, ਉਹ ਮਹੱਲੇ ਚ ਮੈਦੇ ਸਾਹਮਣੇ ਵਾਲਾ ਘਰ ਦਸ਼ਾ ਕਿਹੜੀ ਸਿਮਤ ਘਰ ਰਹੀ, ਸੈਯਦਾ ਦੇ ਮਹੱਲਾ ਨਹੀਂ ਉੱਠਿਆ ਮੈਂ ਨੌਕਰ ਹਾਂ।
خیرات مل گئی ہے ہر لدار سینے دے ہاتھ ماتم لایا وے ہنج نہ وے ہاتھ نہ جوڑو اپنا ماتمی شمار کراؤ سینے تے سر تے ماتم دا خوسا دیوائے کچیا لیو میں اسے لے تک کوئی جملہ سخت نہیں پڑا جڑا تیرے مزاج دے خلاف ہوئے آدھے جائے گھر چھان ڈل دیے ہوں گھر نال میرا سانگ ہے میرا پیر آدھے جے دا نام حسین حسین جاننا ہے سید آدھے جی میں جاننا ہے انہوں کوئی نہیں جاننا آدھے جان دو سے میرے پیر دا ایک وڈا پتر آئی جے دا نام زین العابدین سجاد آئی سجاد کلو سجاد دا کچھ ہے سید آؤ کے ہاتھ گڑی والا چاہے بھائی آلم فرمائے دل مانگ دعا شالہ حسین دا سجاد مار جاوے آدھے قیدی نہ ہویا میں تازیاں نے مارا آدھے باکر لال چولا دا یہ بازار چچلے دایا ہن نو کر آخر تک سارے کھلا ہو نا یار سارے ویڑ کرو نا وعدہ کیتا جنا اکبر جوان ہو سی میں پتر نو سیرے پیسا اکبر دی براؤ تیرے گھر لیا سبول اکبر سیرے پائے یا کوئی نا سیادہ دے نرو آئی کہے ٹھدری آئی دا محرم آئی فجر دا ٹائم اکبر دے سینے جسانگ لگ گئی آدھائی دا مطلب تو براؤ تینا لائے آتنو گھر لائے ویلا تیرے زیور لہے لا کچھیا لے ہو زیورا سیادہ دے پہلی مجبوری ہے سجے کھپے نہ دیکھ میری اماما دے کھلے جب شراب آوے ہو نہ روے جنہیں مسئلہ کے جماعت آدھر تیرے پردہ دار ازاد کرے نہ سیادہ دے اس نالو وڈی مجبوری سانگا ترسن دمے ترسا آدھے کہہ دیا مرانا لیا نال کوئی مر نہیں ویدا سیادہ دے اچھا نہ بول او سردی کھڑی ہے جیڑی ستر قدم تے گھستا دے دی رہی ہے جیڑی ہر ذرا بے لیا دیا ہی نمار مائزے سارے کو لاؤ نا یار مر کے نہیں ویڑا نہ میں پڑھ دیا نہ تو سرو دیا آدھے تیری اسم گئی آمل کہہ دی کہنا ہے سیاد آدھے اللہ دے عمر دا آدھے کہہ دے کل چابیان میں تیرے توک لہے نا بھائی اجاز ملکت میرے حصے دیا نوکریوں مک گئیا اجاز آرہو امام فرمایا اللہ دے عمر دا کہہ دیا کہہ دے کل چابیان امام اشارہ کیتا ہے جڑا ہستا آنا ہے کچھیا لے سپائی کو لایا ہے آدھے چابیان دے میں کہہ دی گھر لے وے آرامی دشمن آئی تانا مار کیا دے مہمنگی زمانت دے آدھے دینا دے مل چار ہزار دینار لایا بھائی آلم بہوڑی رکھم آئی اپنے گھر تو دوڑا ہے پیڑے چاہے حالت کیڑی ہے شرین ڈہ دائیا نال اکبر دی برات واسطے کلینا ودی بھی چھائے دیئے مسندہ ودی لے دیئے آدھیے اتھے حسین وہڑا ہے اتھے وفا دے قرآن وہڑا ہے اتھے میرے پیر سجاد کمرہ سجائے جندج پھول لے دی آئیے تائیں پھئیاں دیل پتر جوان کوئی نہیں سیج کہہ دیئے آدھیے علی اکبر تے نال علی اکبر دی بدری بہنا ہے ایک کمرہ جند سامنے کالے رنگ دا پردہ لائے تائیں پھئیاں دیل اپنا گھار پردے دی کہڑی لوڑے
ਸਾਡੀ ਉਸ ਬੀਬੀ ਬਹਿਣਾ ਹੈ ਜਿਹਦਾ ਸੂਰਜ ਹਯਾ ਸੂਰਜ ਹਯਾ ਦਾ ਲਵਦਾ ਹੈ ਉਜ਼ੈਰ ਮਾਤਮ ਕੀਤਾ ਹੈ ਆਦੇ ਕਲੀ ਦਾ ਨਵੀਂ ਛਾ ਉਹਦੇ ਕੈਦੀ ਵੇਖਾਇਆ ਜਿਹੜਾ ਖੂਨ ਜਿਹਦੇ ਮਨਾਂ ਵਿੱਚ ਮਾਤਮ ਜੈਦ ਹੋਵੇ ਜਦੋਂ ਰੋਵਣ ਨਾ ਆਵੇ ਬੇਸ਼ੱਕਣ ਕਰਵਾਵੇ ਰਕਮ ਅਦਾ ਹੋਈ ਜ਼ੇਵਰ ਲਹਿ ਗਏ ਚਿਹਰੇ ਤੇ ਧੂੜ ਆਈ ਪਹਿਚਾਣ ਨਹੀਂ ਸਕੀ ਆਦੀ ਕਹਿ ਬੀਬੀ ਆਦੀ ਹਰ ਕੋਈ ਕਹਿ ਦੇਣਾ ਖੇ ਤੂੰ ਕਹਿ ਦੇ ਜ਼ਿੰਦਗੀ ਦਾ ਕੋਈ ਪਤਾ ਨਹੀਂ ਖੈਰਾਤ ਮੇਰੇ ਹਿੱਸੇ ਦੀ ਮਿਲ ਗਈ ਆਈ ਮਜਲਸ ਮੇਰੇ ਬਾਅਦ ਹੀ ਜਾਰੀ ਰਹਿਣੀ ਹੈ ਮੁੱਕ ਕਹਿਤ ਨਹੀਂ ਵਹਿੰਦੀ ਮੈਨੂੰ ਅਲਮਾ ਦੀ ਕਸਮ ਹੈ ਆ ਕੇ ਕਾਲੀਨ ਤੇ ਬੈਠੀ ਬੀਬੀ ਅਜ਼ਾਦਾਰੋ ਆ ਕੇ ਸ਼ਰੀਫ ਕੁਰਸੀ ਮੰਗਵਾਈ ਸ਼ਰੀਫ ਕੁਰਸੀ ਤੇ ਜ਼ੈਨਬ ਕਾਲੀਨ ਤੇ ਅਜ਼ਾਦਾਰੋ ਜਦੋਂ ਕੁਰਸੀ ਤੇ ਨੌਕਰਾਨੀ ਬਹਿ ਗਈ ਹੈ ਆਦੀ ਅਜੇ ਮੈਨੂੰ ਕੁਰਾਨ ਪੜ੍ਹਾਇਆ ਉਹ ਅਲੀ ਦੀ ਵੱਡੀ ਧੀ ਜ਼ੈਨਬ ਆਈ ਆਦੀ ਆਈ ਕੋਈ ਮਹਿਮਾਨ ਆਵੇ ਉਹਨੂੰ ਖਾਣਾ ਦੇਵੇ ਖਾਣਾ ਨਾ ਖਾਵੇ ਠੰਡਾ ਪਾਣੀ ਦੇਵੇ ਮਿਜ਼ਾਜ ਬੋਲ ਕਿਹੜੀ ਖਿਦਮਤ ਕਰਾਂ ਬੀਬੀਆਂ ਦੀ ਆਪਣੇ ਘਰ ਇੱਕ ਵੈਣ ਦੀ ਇਜਾਜ਼ਤ ਯਾ ਸੈਯਦਾ ਮੈਂ ਭੁੱਲਿਆ ਨਹੀਂ ਮੈਂ ਥੱਕ ਨਹੀਂ ਗਿਆ ਆ ਮੇਰਾ ਬਾਹਵਾ ਮੌਲਾ ਆਲੀਆ ਦੇ ਵੈਣ ਸੁਣਾਵਾ ਕੱਚੀ ਵਾਲੇ ਮੁਕਾਨ ਦਿਵਾ ਬੀਬੀ ਪਹਿਲਾ ਪਹਿਲਾ ਵੈਣ ਕੀਤਾ ਹੈ ਆਇਓ ਮੇਰਾ ਹੁਸੈਨ ਵੀਰ ਹੁਸੈਨ ਦਾ ਨਾਮ ਹੈ ਅਦੀ ਅਲਮਾਨ ਇਹ ਤਾਂ ਮੇਰੇ ਪੀਰ ਦਾ ਨਾਂ ਹੈ ਪਿਰਾ ਦੇ ਬੈ ਫਿਰਾਵਾ ਦਾ ਨਾਂ ਚਾ ਬੀਬੀ ਅਦੀ ਹਸਨ ਦਾ ਵੀਰ ਆਦੀ ਕਹਿਣ ਮਤ ਸਮਣੀ ਹੈ ਤੇਰੇ ਫਿਰਾਵਾਂ ਦੇ ਨਾਂ ਮੇਰੇ ਪੀਰ ਦੇ ਫਿਰਾਵਾਂ ਨਾਲ ਮਿਲਦੇ ਅੱਲਾ ਦਾ ਨਾਂ ਆਈ ਬਿਰਾ ਦੇ ਪੁੱਤਰਾਂ ਦਾ ਨਾਂ ਚਾ ਬੀਬੀ ਆਦੀ ਸੱਜਾਦ ਦਾ ਬਾਬਾ ਅਲੀ ਅਕਬਰ ਦਾ ਬਾਬਾ ਅਲੀ ਅਸਗਰ ਦਾ ਬਾਬਾ ਆਦੀ ਮਤ ਸਮਣੀ ਹੈ ਬਿਰਾ ਦੀਆਂ ਧੀਆਂ ਦਾ ਨਾਂ ਚਾ ਬੀਬੀ ਆਦੀ ਨਿਖੜੀ ਦਾ ਬਾਬਾ ਆਇਓ ਸ਼ਾਮੇ ਗਰੀਬਾ ਲੁੱਟੀ ਦਾ ਬਾਬਾ ਆਇਓ ਸ਼ਾਮ ਦੀ ਕੈਦ ਸਾਰੇ ਸਾਡਾ ਮਾਤਮ ਕਰਾਇਆ ਧੀਆਂ ਦੇ ਨਾਂ ਰਲ ਗਏ ਅਦੀ ਹੁਣ ਆਪਣਾ ਨਾਂ ਚਾ ਭਾਈ ਜਾਜ ਬੀਬੀ ਆਦੀ ਮਤ ਕੁਰਸੀ ਛੋੜ ਸ਼ਰੀਰ ਕੁਰਸੀ ਛੋੜੀਏ ਬੀਬੀ ਆਦੀ ਵਾਲ ਖੋਲ ਸ਼ਰੀਰ ਵਾਲ ਖੋਲੇ ਲ ਬੀਬੀ ਆਦੀ ਮੇਰੇ ਗੱਲ ਚ ਬਾਈ ਪਾ ਕਲੀਰ ਦੀ ਬਾਈ ਸੈਦ ਗੱਲ ਚ ਬੀਬੀ ਆਦੀ ਆਇਓ ਲੁੱਟੀ ਜ਼ੈਨ ਜ਼ੈਨਬ ਦਾ ਨਾਮ ਆਏ ਬਾਈ ਕੱਢ ਲਈ ਸਾਰੇ ਸਰਦ ਮਾਤਮ ਕਰਾਏ ਕੁਰਾਨ ਬੁਲੰਦ ਹੋਇਆ ਆਲੀਆ ਦੇ ਸਰ ਦਾ ਚੱਕਰ ਲਾਇਆ ਇਨਮਾ ਅਦੀ ਮਨ ਗਈਆ ਤੂੰ ਜ਼ੈਨਬ ਅਕਬਰ ਦੀ